ਯੂ ਫਰਨ ਵਿੱਚ ਪੇਸ਼ ਕਰ ਰਿਹਾ ਪੰਜਾਬੀ ਖਬਰਾਂ। ਹੁਸ਼ਿਆਰਪੁਰ ਵਿਖੇ ਸ਼੍ਰੋਮਣੀ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਸਥਾਨਕ ਮੁਹੱਲਾ ਕ੍ਰਿਸ਼ਨ ਨਗਰ ਵਿਖੇ 76ਵਾਂ ਰਾਸ਼ਨ ਵੰਡ ਸਮਾਰੋਹ ਕਰਵਾਇਆ ਗਿਆ। ਇਸ ਮੌਕੇ ਤਕਰੀਬਨ 45 ਲੋੜਵੰਦ ਔਰਤਾਂ ਨੂੰ ਰਾਸ਼ਨ ਵਿਤਰਿਤ ਕੀਤਾ ਗਿਆ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ। ਪਰ ਜੋ ਕੰਮ ਸਰਕਾਰ ਨਹੀਂ ਕਰ ਸਕੀ ਉਹ ਕੰਮ ਸ਼੍ਰੋਮਣੀ ਮੰਦਿਰ ਪ੍ਰਬੰਧਕ ਕਮੇਟੀ ਕਰਕੇ ਗਰੀਬਾਂ ਲੋਕਾਂ ਦੀ ਮਦਦ ਕਰ ਰਹੀ ਹੈ। ਇਸ ਮੌਕੇ ਵਿਸ਼ੇਸ਼ ਤੌਰ 'ਤੇ ਹਿਮਾਚਲ ਪ੍ਰਦੇਸ਼ ਤੋਂ ਪੁੱਜੀ ਡਾਕਟਰਾਂ ਦੀ ਟੀਮ ਨੇ ਕਿਡਨੀ ਅਤੇ ਗੁਰਦਿਆਂ ਦੀ ਪੱਥਰੀਆਂ ਕੱਢਣ ਸੰਬੰਧੀ ਮੈਡੀਕਲ ਕੈਂਪ ਲਗਾਇਆ। ਵਾਲੀ ਮੰਤਰੀ ਹੈ ਆਪਣੀ ਸਦਾਈ ਸੀ ਮੈਂ ਮਤਲਬ ਹਰ ਇੰਡੀਆ ਕੇ ਪੇਸ਼ੈਂਟ ਠੀਕ ਹੋਏ ਹੈ ਔਰ ਮੇਰੇ ਬਾਹਰ ਕੇ ਵੀ ਪੇਸ਼ੈਂਟਸ ਨੇ ਠੀਕ ਹੀ ਹੈ ਔਰ ਜੋ ਗੁਰਦੇ ਕੀ ਪੰਥਰੀ ਦਵਾਈ ਹੈ ਵੀ ਮੈਨੇ 3 ਸਾਲ ਸੇ ਦਵਾਈ ਦੇ ਰਹਾ ਹੂੰ ਗੁਰਦੇ ਕੀ ਮੰਤਰੀ ਕੀ ਤਕਰੀਬਨ 10,000 ਤੱਕ ਮੈਨੇ ਪੇਸ਼ੈਂਟ ਠੀਕ ਹੋਈ। ਅੱਜ ਆਲ ਇੰਡੀਆ ਸ਼੍ਰੋਮਣੀ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਇਹ ਸਾਨੂੰ 74 ਮਹੀਨੇ ਹੋ ਗਏ ਆ, ਅਸੀਂ ਹਰ ਮਹੀਨੇ 45 ਬੇਸਹਾਰਾ ਜਿਹੜੀਆਂ ਲੇਡੀਜ਼ ਹੈਗੀਆਂ ਵਿਡੋ ਜਿਨ੍ਹਾਂ ਦੇ ਮਾਤਾ ਜੀ ਕੁਛ ਬਜ਼ੁਰਗ ਹੈਗੇ ਆ ਜਿਨ੍ਹਾਂ ਨੇ ਬੱਚਿਆਂ ਨੇ ਆਪਣੇ ਬਜ਼ੁਰਗਾਂ ਨੂੰ ਛੱਡ ਦਿੱਤਾ ਆ, ਤਾਂ ਦੇਖੋ ਮਾਂ ਬਾਪ ਬੱਚਿਆਂ ਨੂੰ ਪਾਲਦੇ ਆ। ਅੱਜ ਜੇ ਬੱਚੇ ਮਾਂ ਬਾਪ ਨੂੰ ਨਹੀਂ ਦੇਖੂਗੇ ਤਾਂ ਕੌਣ ਦੇਖੂਗਾ? ਇਹ ਕੰਮ ਤਾਂ ਜਿਹੜਾ ਹੈਗਾ ਇਹ ਸਰਕਾਰ ਦਾ, ਪਰ ਅਸੀਂ ਸਾਰੇ ਭਰਾ ਰਲ ਕੇ ਆਪਣੀ ਜਿਹੜੀ ਕਮਾਈ ਨਹੀਂ ਕਮਾਈ ਦੇ ਵਿੱਚੋਂ ਜੋ ਜੋ ਦਿਲ ਫੁੱਲ ਹੈਗਾ ਉਹ ਅਸੀਂ ਇਕੱਠਾ ਕਰਕੇ ਇਹਨਾਂ ਦੀ ਸਹਾਇਤਾ ਕਰਦੇ।